बिस्मिल्लाहिर्रहमानिर्रहीम। अस्सलामुअलैकुम, वेख रहे हो तुसीं अपना सुरखियां चैनल ते मैं तुहाडा मेज़बान निशान। भरावां वास्ते रोज़ाना दी नवीं तो नवीं अच्छी तो अच्छी वीडियो लैके हाज़र होवी ते उम्मीद करना इंशाअल्लाह भरावां नूं वीडियो पसंद आउंदी है। वीडियो नूं लाइक भी कर दिओ, वीडियो नूं शेयर भी कर दिओ। सब तो पहला अपने चैनल नूं करना सबसक्राइब ते बैल आइकन का बटन जरूर दबा लेना ताकि साडी आवण वाली नवी तो नवी वीडियो जी भरावां तक बसानी पहुँच सके। वीडियो जी बना लगे, वीडियो भाई आसन दी है कोटले वाले की सिलसिलावार वीडियो जी इन्होंने जुम्मे वाले दिहाड़े तुम वेखते हो, लेकिन कल जुम्मे वाले दिहाड़े वीडियो इन्होंने किसी वजह तो बन नहीं सकी है। भी वीडियो का एड्रैस है जी जिला गुजरात तहसील भी गुजरात पिंड कोटला सुइया का। किसी भी भरावना वे गुजरात तो निकल के जलालपुर तो जलालपुरों निकल के जोड़ा रोड कड़िया वाला आमदा ना उस रोड के उत्ते स्टाप आवेगा भराज आके पेट्रोल पंप के कोले जो स्टाप है ना उसके कोलों रस्ता ढलदा उतो तकरीबन एक या डेढ़ किलोमीटर अगे पिंड कोटला सुइया का। दूसरा रस्ता किसी भी भरावना हो कड़िया वाली साइड तो कड़िया वाले तो हाजी वाला तो हाजी वाले तो रोड जोड़ा ना सीधा निकलता कोटले सुइया का। बाकी जी गलबात डंगर की और सारी असं भाई आसन ना ही करा किन्ने ने अज जे वीडियो में पाने ने चार ने मझा या पांच ने एक गां जी गलबात है ना वो सारी असं भाई आसन ना ही कर। अस्सलाम वालेकुम। वालेकुम सलाम जी, सुनाओ क्या हाल है जी? ठीक ठाक शुक्र अल्लाह करिए ते जी, बिल्कुल ठीक ठाक। के जे आज लंदा जी? हां जी, चार मझा जे ते एक गां जे। सुईयां ने सारियां जी? सुईयां ने सारियां। ठीक है, चार मझा एक गां जी जेडियां आज वीडियो जे पाणी दो पहलना झोटियां ने दो मझा ने एक दूजा ने एक तीजा ने। ठीक है, गां भी दूजा ने तीजा ने जी ग्वाल वालियां ना चुआई आई है जाग मर्जी करे कुछ कर दिले ना दिले दो तो प्याज चोए पैना ने पूरी है के जी करिए वीडियो जी करो शुरू। लियाओ जी नंबर एक राजा खोल हम छोटी यार आवन दे खोलो आ जाओ भैया सर। हाँ जी नंबर एक आ गई जी भैया सर ना जान दे राजा एक बारी एंड दे फिर मोड़ के बच्चे दे आवन दे आ जी भैया सर नंबर एक भाई जी कट्टी है पहलन जी मगर भी इन्हें कट्टी है दो गई ना दो मजा हो गई समझो। ठीक है, जिडी आप इन्हें एडा ही बहाना है दुध भी नहीं चाहिए थले। ठीक है, दुध मैंने खा के थोड़ा वे तो अठ नौ किलो तो अज भी हो गया जी। अज भी जी जिनी है ना उन्नी सोना है समझो जी। उसे भी हाँ जी कि वंग होंगी है बलेड के देखो जी बहुत चीज पा ले। ठीक है, नहीं मगर जो थोड़े सामने वैसी पे आके दसा दिन की उंज जिनी है ना पूरा नींबू हो वेदा खरी है पूरी तह चुआईया दो कीतियां त्रै दियां जी ते किन्ना कुछ होया जे दुध मेरा हाल असीं कुछ हो लैंदे जे दऊं थां त्रै साढ़े त्रै सौ जिहड़ा टाइम टाइम दा जी त्रै सारी चो ते दुध दे पंज सेरे घर छड़दी टाइम दे टाइम दा पंज सेरे आपूं ही सारी। ठीक है, 10 किलो है सो दो टाइम सारी दा जी सारी दा हाजर मौकिया जी हाजर मौकिया जेड़ा चोक कतना जेड़ा चोक कतना क्यों जे बंदा कोई दूरों आ जाओ आके सेर दे ते गलत ही काम हुंदा ना। नहीं नहीं जी ओ गलत नहीं हो जांदा भैया सा ना गल करनी है पक्की ते पीड़ी जो है ना वो इधर सड़ा जिस वे कोई भरा आवे चोड़वा ते आप बंदा परम मंजी ते पवे ना जी बेशक आके के वो बच्चा ते छड़ के अपनी तसल्ली करो जिनी वारी मर्जी जे चोके चोई जिड्डा थण मोटा नजर पे आंदा एडा मोटा चोआ भी होवे दा सोहना सोहना होवे दा पोला। लो जी भैया सन नंबर एक जेड़ी है पहलन मगर ते कट्टी बाकी गलबात इहदी तुसीं सारी सुना छड़ी है ਕਿੰਨੇ ਦੀ ਦੇ ਸੜਨੀ ਹੈ ਪੱਕੀ ਪੀਟੀ ਫਾਈਨਲ ਜੀ ਭਾਈ ਜੀ ਕੋਈ ਲੰਮੀ ਚੂੜੀ ਗੱਲ ਨਹੀਂ 85000 ਦੀ ਮਾਈ ਦੇਣੀ ਹੈ 185000 ਦੀ
राजा नंबर दो खोल हां भाई आज भाई नंबर दो ਪਹਿਲਾਂ ਨੇ ਦੂਜੇ ਨੇ ਭਾਈ ਭਾਅ ਜੀ ਪਹਿਲਾਂ ਗਰੰਟੀ ਨਾ ਹੋਵੇ ਜੀ ਪੱਕੀ ਪੱਕੀ ਗਰੰਟੀ ਨਾ ਪਹਿਲਾਂ ਹੋਵੇ ਜੀ ਠੀਕ ਹੈ ਕਦੋਂ ਦੀ ਸੋਈ ਹੈ ਇਹਦਾ ਭਾਅ ਬੱਚਾ ਮਰ ਗਿਆ ਸਟੂਡੈਂਟ ਹੈ ਸਟੂਡੈਂਟ ਹੋ ਗਈ ਇਹ ਅੱਗੇ ਵੀਡੀਓ ਤੁਸੀਂ ਵੇਖੇ ਨੇ ਬੱਚੇ ਮਜਾ ਨੇ ਜੀ ਉਹ ਇਸ ਮਾਜ ਦਾ ਬੱਚਾ ਜਾਂਦਾ ਰਿਹਾ ਜੀ ਤੇ ਜੇ ਉਸ ਕਾਲੀ ਮਾਜ ਦਾ ਵੀ ਜਾਂਦਾ ਰਿਹਾ ਠੀਕ ਹੈ ਜਿਹੜਾ ਪਿਛਲੇ ਜੁਮੇ ਬਣਾਈ ਸੀ ਨਾ ਜੀ ਤੇ ਬੱਚਾ ਉਹਨਾਂ ਨੂੰ ਵਹਾਇਆ ਸੀ ਵਿੱਚ ਤੋਂ ਬੱਚਾ ਜਾਂਦਾ ਰਿਹਾ ਦੋਵਾਂ ਦਾ ਜੀ ਇਹਦੇ ਚਾੜੀ ਕੋਨੀ ਸੀ ਪਿਛਲੇ ਜੁਮੇ ਜੀ ਨੰਬਰ ਜਿਹੜੀ ਹੈ 2 ਇਹਦਾ ਭਾਅ ਇੱਕ ਵੀ ਪਹਿਲਣ ਤੇ ਨੰਬਰ 2 ਵੀ ਪਹਿਲਣ ਕਿੰਨੇ ਦੀ ਦੇ ਸਕਣੀ ਹੈ ਭਾਈ ਆਸਨ ਇਹ ਭਾਅ ਜੀ 270 ਦੀ ਦੇਵਾਂਗੇ 270,000 ਰੁਪਏ ਜੀ 70,000 ਰੁਪਏ ਜੀ ਦੁੱਧ 12 ਤੋਂ 13 ਕਿਲੋ ਜੀ ਦੋਵਾਂ ਟਾਈਮਾਂ ਦਾ ਇਨਸ਼ਾ ਅੱਲਾ ਬਾਕੀ ਹਰ ਚੀਜ਼ ਜਿਹੜੀ ਹੈ ਉਹ ਸਾਹਮਣੇ ਜੀ 270,000 ਰੁਪਏ ਲਓ ਜੀ ਅੱਗੇ ਰਾਜਾ ਜੀ ਨੰਬਰ 3 ਜਿਹੜੀ ਹੈ ਖੋਲੋ ਹਾਂ ਕੱਪੜੇ ਬਾਹਰ ਬਣਾਏ ਹੁੰਦੇ ਨੇ ਸੋਚਾ ਲਿਆ ਮੈਂ ਲਿਓ ਮਾਜੀ ਲਓ ਮਾਜੀ ਜੀ ਜਾ ਰਾਜਾ ਇੱਧਰ ਮਾਜੀ जिम्मेदार मगर भा जी कट्टा जी कट्टा जी ठीक है जी है जी गई है माजपुरा कट्टा ओद है एक महीने की ਕੱਲੇ ਦੀ ਸੂਈ ਜੀ ਉਹਨਾਂ ਕਦੇ ਨਹੀਂ ਆਖਿਆ 15 ਦਿਨਾਂ ਦੀ ਸੂਈ ਹੋਵੇ ਨਾ ਤੇ ਆਂਦੇ ਨੇ ਕੱਲ ਜਿਹੜੀ ਸੂਈ ਰਾਤੀ ਕਦੀ ਬਾਹਰ ਆ ਭਾਈ ਬਾਹਰ ਜਰਾ ਆ ਬਾਹਰ ਕੱਢ ਕਿੰਨੀਆਂ ਕੋ ਧਾਰਾਂ ਨੇ ਭਈਆ ਸਾਨੇ ਇਹਦੇ ਕੋ ਭਾਜੀ ਪਿਛਲੀ ਜੋੜੀ ਦਾ 5 ਕਿਲੋ ਦੁੱਧ ਹੋਇਆ ਟਾਈਮ ਦਾ ਠੀਕ ਹੈ ਤੇ ਕੱਟਾ ਵੀ ਮਗਰੇ ਦੇ ਅਗਲੀ ਜੋੜੀ ਜਿਹੜੀ ਹੈ ਜਾਨ ਨੂੰ ਛੱਡ ਦਿਓ ਜੀ ਅਗਲੀ ਜੋੜੀ ਜਾਨ ਨੂੰ ਛੱਡ ਦਿਓ 5 ਕਿਲੋ ਇੱਕ ਟਾਈਮ ਦਾ ਦੋਵਾਂ ਟਾਈਮਾਂ ਦਾ 10 ਕਿਲੋ ਹਾਂ ਇਸ ਟਾਈਮ ਅਸੀਂ ਇੱਕ ਥਾਂ ਜਾਨ ਛੱਡੀ ਦਾ ਤੇ ਬਾਲਟੀ 8 ਸੇ ਦੀ ਫੁੱਲ ਘਰ ਛੱਡੀ ਕੰਨੋਂ ਕੰਨ ਤਿੰਨਾਂ ਚੋਂ ਤਿੰਨਾਂ ਥਾਣਾ ਚੋਂ ਠੀਕ ਹੈ ਇੱਕ ਟਾਈਮ ਦੇ ਜੀ ਇੱਕ ਟਾਈਮ ਦੇ ਜੀ ਭਈਆ ਸਾਨ ਨੰਬਰ ਜਿਹੜੀ ਹੈ 3 ਮੱਝ ਸੂਏ ਦੂਸਰੇ ਬਾਕੀ ਗੱਲਬਾਤ ਦੀ ਜਿਹੜੀ ਹੈ ਤੁਸੀਂ ਸੁਣਾ ਛੜੀ ਹੈ ਤੇ ਵਹਾ ਜਿਹੜੀ ਹੈ ਨਾ ਉਹ ਬਲਾਲ ਨੇ ਸਾਡੀ ਜੇ ਥਾਣ ਲਬਾਸ ਜੋ ਕੋਈ ਹੈ ਮੱਝ ਸਾਹਮਣੇ ਭਰਾਵਾਂ ਦੇ ਜੀ ਸਾਰਾ ਕੁਝ ਸਾਹਮਣੇ ਵੇ ਪੱਕੀ ਤੇ ਪਿੱਡੀ ਚੈਨਲ ਜੀ ਮੱਝ ਦੇ ਇੱਕੋ ਇੱਕੋ ਗੱਲ ਕਰਨੀ ਨਹੀਂ ਵੀ ਗੱਲ ਕਰਨੀ ਅਸੀਂ ਕੋਈ 2.5 ਲੱਖ ਨਹੀਂ ਕੋਈ 3 ਲੱਖ ਨਹੀਂ ਕੀਤਾ ਜਿੰਦਾਬਾਦ ਅਸੀਂ ਮੁੱਲ ਹੀ ਉਹ ਵੀ ਕਹਿੰਦੇ ਜਿਸ ਕਿਸੇ ਦੇ ਭਰਾ ਦੇ ਆਵੇ ਸਮਝ ਤੋਂ ਲੈ ਜੇ ਜੀ
ਇਹਦਾ ਭਾਅ ਜੀ ਫਾਈਨਲ ਫਾਈਨਲ 2,30,000 ਰੁਪਈਆ ਲੈਣਾ 2,30,000 ਰੁਪਈਆ ਜਿੰਨੇ ਦੀ ਦੇਸਣ ਜਿੰਨੇ ਦੇਸਣ ਨਹੀਂ ਕੋਈ ਲੰਮੀਆਂ ਗਲੇ ਮਾਝ ਦਾ ਕੋਈ ਚੋਏ ਦਾ ਜੇ ਰੱਖੇ ਦਾ ਕੋਈ ਆਖੇ ਦਾ ਮਾਝ ਨਸਲੀ ਮਾਝ ਯਾਦ ਕਰਿਆ ਦਾ ਜੀ ਬਿਲਕੁਲ ਖਾਸ ਸਾਹਿਵਾਲ ਦੀ ਮਾਝ ਲਿਆਂਦੀ ਵੀ ਉੱਥੋਂ ਹੀ ਜੀ ਜੇ ਇੱਧਰ ਲੋਕਲ ਮਾਝ ਕੋਈ ਵੀ ਨਹੀਂ ਨਾ ਝੋਣ ਲੱਗੀ 2,30,000 ਰੁਪਈਆ ਭਾਅ ਜੀ ਮਾਝ ਨੰਬਰ 3 ਲਿਆਓ ਅੱਗੇ ਰਾਜਾ ਮਾਝ ਨੰਬਰ 4 ਇਹਦਾ ਤੇ ਬੱਚਾ ਪਿਛਲੀ ਵੀਡੀਓ ਚ ਹਾਂ ਨਾ ਜੀ ਭਾਅ ਜੀ ਪਿਛਲੀ ਵੀਡੀਓ ਦੇ ਵਿੱਚ ਬੱਚਾ ਕੱਟਾ ਦਾ ਮਗਰ ਸੀ ਜੀ ਇਹ ਮਾਝ ਖੱਜਰ ਕੀ ਸੀ ਦੱਸਿਆ ਸੀ ਵੀਡੀਓ ਚ ਵੀ ਦੱਸਿਆ ਜੀ ਤੇ ਮਾਝ ਕੋ ਦੋਸ਼ ਉਹ ਕੋਈ ਨਹੀਂ ਸਰਿਆ ਨਹੀਂ ਤੇ ਮਾਝ ਵਿਕਦੀ ਸੀ ਤੇ ਨਹੀਂ ਵੇਚੀ ਵੇਚੀ ਨਹੀਂ ਹੈ ਤੇ ਹੁਣ ਭਾਅ ਜੀ ਬੱਚਾ ਦਾ ਫੌਤ ਹੋ ਗਿਆ ਜੀ ਤੇ ਸਟੂਡੈਂਟ ਹੋ ਗਈ ਹੈ ਸਟੂਡੈਂਟ ਹੋ ਗਈ ਹੈ ਤੇ ਜੇ ਕਿਸੇ ਭਰਾ ਨੂੰ ਕੋਈ ਸ਼ੱਕ ਸੁਭਾਅ ਹੋਵੇ ਜੀ ਤੇ ਜਨਾਬ ਵੇਚ ਸਕਦਾ ਇਹ ਮਾਝ ਸਾਡੇ ਕੋ ਸਮਝੋ ਕਿ ਹੱਥੀ ਸੂਈ ਹੈ ਜੀ ਰਾਚਾ ਦੇ ਨੇ ਸਾਡੇ ਕੋ ਸੱਟੀ ਜੀ ਇਹ ਸੂਈ ਮਾਝ ਪਿਛਲੇ ਮਹੀਨੇ ਦੀ 6 ਤਰੀਕ ਦੀ ਪਿਛਲੇ ਮਹੀਨੇ ਦੀ 6 ਤਰੀਕ ਦੀ ਸੂਈ ਹੈ 6 ਤਰੀਕ ਦੀ ਜੀ ਠੀਕ ਹੈ ਇਹ ਹੁਣ ਸਮਝੋ ਕਿ ਸਾਡਾ ਨੁਕਸਾਨ ਕਰਕੇ ਜਾਨਣਾ ਜਿੰਨਾ ਵੀ ਕਰਨਾ ਹੁੰਦਾ ਜੀ ਸਾਡਾ ਇਹਨੇ ਨੁਕਸਾਨ ਕਰਨਾ ਅੱਗੇ ਵੀ ਅਸੀਂ ਪਿਛਲੀ ਵੀਡੀਓ ਜੋ ਉਸਨੇ ਬਿਮਾਰ ਸੀ ਮਾਝ ਮੈਂ ਪਾ ਛੜੀ ਸੀ ਜੀ ਆ ਚਲੋ ਦਾ ਕੋਈ ਨਾ ਮਾਝ ਜ਼ੋਰ ਹੈ ਦੋ ਤਰੋ ਜੀਆਂ ਫੋਨ ਕੀਤਾ ਮੈਂ ਕਿਹਾ ਯਾਰ ਮਾਝ ਨਾ ਸੈੱਟ ਨਹੀਂ ਦਿੱਤੀ ਕੋ ਨਾ ਵੀ ਸੈੱਟ ਨਹੀਂ ਜੀ ਹੁਣ ਮਾਝ ਭਾਅ ਜੀ ਦੁੱਧ 6 ਤੋਂ 7 ਕਿਲੋ ਟਾਈਮ ਦਾ ਦੇ ਦੀ ਇੱਕ ਟਾਈਮ ਦਾ ਇੱਕ ਟਾਈਮ ਦਾ ਠੀਕ ਹੈ ਜਿਹੜੇ ਜਣੇ ਦਾ ਦਿਲ ਆ ਕੇ ਚੋਲੇ ਚੁਆਈ ਸੋਹਣੀ ਹੋਵੇ ਦੀ ਪੋਲੀ ਤੇ ਮੋਟੀ ਹੋਵੇ ਜੀ ਇਹਦਾ ਭਾਅ ਜੀ 2,20,000 ਰੁਪਈਆ ਲੀਲਾਂ ਦੇ 2,20,000 ਰੁਪਈਆ 20,000 ਇਹਦਾ ਭਾਅ ਜੀ ਮੁੱਲ ਸਮਝੋ ਕਿ 30-40,000 ਰੁਪਏ ਜਿਹੜੇ ਲੱਭਦੇ ਰਹੇ ਨਾ ਉਹਨਾਂ ਦੀ ਅੱਜ ਨੁਕਸਾਨ ਕਰਕੇ ਵਧੇਨੇ ਆ 2,20,000 20,000 ਰੁਪਈਆ ਦੁੱਧ ਕਿੰਨਾ ਪੇ ਦੱਸ ਦੇ ਦੁੱਧ ਭਾਅ ਜੀ 6 ਤੋਂ 7 ਕਿਲੋ ਟਾਈਮ ਦਾ ਹੋ ਜਾਣਾ ਇੱਕ ਟਾਈਮ ਦਾ ਜੀ ਇੱਕ ਟਾਈਮ ਦਾ ਹੋਵੇ ਸਾਡੇ ਛੜੇ ਲੱਗ ਗਈ ਹੈ ਮੈਂ ਪਹਿਲਾਂ ਉਸ ਟਾਲੇ ਦੇ ਮੁੱਠ ਲਿਆ ਕੇ ਥੱਲੇ ਪਾ ਮੈਂ ਦੁੱਧ ਨਾਲ ਪੈਸਾ ਹੀ ਲੱਗ ਲੈਣਾ ਜਿੰਦਾਬਾਦ ਜੀ ਇਹ ਹੀ ਇਹਦਾ ਭਾੜਾ ਜੀ ਇਹ ਹੀ ਦਾ ਭਾੜਾ 2,20,000 ਰੁਪਏ 2,20,000 ਰੁਪਈਆ ਲੀਲਾ ਦੇ 4 ਜਿਹੜੀ 4 ਨੰਬਰ ਦਾ ਲਿਆਓ ਜੀ ਅੱਗੇ ਨੰਬਰ 5 ਤੇ ਆਖਰੀ ਆਖਰੀ ਬਿਲਕੁਲ ਜੀ ਸਾਰੀ ਤੁਹਾਡੇ ਸਾਹਮਣੇ ਨੇ ਜੀ ਭਰਾ ਸਾਰੇ ਵੇ ਵੇਖਦੇ ਨੇ ਦੁੱਧ ਦੇ ਕੋ 3 ਥਣ ਚੋ ਕੇ ਤੇ 5 ਕਿਲੋ ਵੇਲਾ ਇੱਕ ਟਾਈਮ ਦਾ ਇੱਕ ਟਾਈਮ ਦਾ ਠੀਕ ਹੈ ਜਿੱਦਾਂ ਥਣ ਮੋਟਾ ਨਜ਼ਰ ਆਉਂਦਾ ਐਡਾ ਸੋਹਣਾ ਥਣ ਗੁੱਲਾ ਮੋਟਾ ਕਰੇ ਜੀ ਅਗਰ ਕੰਨੀਆਂ ਦੇ ਦੰਦ ਨੂੰ ਚੈੱਕ ਕਰ ਸਕਦਾ ਬਰਾਬਰ ਨਹੀਂ ਕਿਸੇ ਨੇ ਠੀਕ ਹੈ ਅਗੋ ਤ੍ਰਿਜੇ ਸੂਏ ਸਮਝ ਲਓ ਦੂਜੇ ਸੂਏ ਸਮਝ ਲਓ ਜੀ ਬੱਚਾ ਇਹਦੇ ਨਾਲ ਹੈ ਉਹ ਸਾਹਮਣੇ ਭਾਈ ਬਲਾਲ ਪਾ ਵਖਾਂਦਾ ਨਾ ਮਗਰ ਇਹਦੇ ਬੱਚਾ ਜੀ ਬੱਚਾ ਮਗਰ ਇਹ ਆਉਣ ਦਿਓ ਬਗੈਰ ਜਾਦ ਥੱਲੇ ਪੈ ਜੋ ਲੜਨੀ ਲੱਗੀ ਚੈੱਕ ਕਰ ਸਕਦਾ ਭਰਾ ਜੀ ਦਾ ਦਿਲ ਕਰੇ ਸੇਵ ਸ਼ਰੀਫ ਹੈ ਮੈਂ ਪਹਿਲਾਂ ਜੀ ਚੋਖੀ ਸੀ ਲੈ ਲੱਤ ਨਹੀਂ ਚੁੱਕਣੀ ਦਿਲ ਜੁੱਟ ਲਾਓ ਦਿਲ ਦੇ ਨਾਂ ਲਾਓ ਠੀਕ ਹੈ ਬਸ ਉੱਥੇ ਰਾਜਾ ਆਵਣ ਦੇ ਨਸਲ ਕਿਹੜੀ ਹੈ ਭਈ ਅਸਲ ਇਹ ਨਸਲ ਭਾਅ ਜੀ ਵਲੈਤੀ ਜੇ ਵਲੈਤੀ ਜੇ ਤਰਾਸ ਹੈ ਤਰਾਸ ਸਾਹਿਵਾਲ ਦਾ ਦੇਹ ਨੇ ਇੱਥੋਂ ਆਉਂਦਾ ਥਾਣਾ ਤੋਂ ਆ ਕੇ ਜੀ ਕਿਉਂ ਵਲੈਤਰ ਦਾ ਥਾਣ ਜ਼ਰਾ ਛੋਟੇ ਹੁੰਦੇ ਨੇ ਜੀ ਇਹਦਾ ਥਾਣ ਜਿਹੜਾ ਭਾਰ ਹੈ ਇਹ ਵੇਖੋ ਤੁਸੀਂ ਇਹ ਕੋਈ ਗੱਲ ਹੀ ਨਹੀਂ ਉਹ ਜੇ ਗੱਲ ਹੁੰਦੀ ਜੇ ਤੁਹਾਨੂੰ ਆਖਣਾ ਜੀ ਭਾਅ ਜੀ ਨਹੀਂ ਮੰਨਦੀ ਇਹ ਗੱਲ ਇੱਥੇ ਬਹਿ ਜਾਓ ਭਾਵੇਂ ਨਹੀਂ ਕੋਈ ਰੌਲਾ ਹੀ ਨਹੀਂ ਬਹਿ ਜਾਓ ਬੇਸ਼ੱਕ ਆ ਜਾਓ ਕਿੰਨਾ ਪੇ ਦੁੱਧ ਦੱਸ ਦਿਓ 5 ਕਿਲੋ ਟਾਈਮ ਦਾ ਟਾਈਮ ਦਾ ਹੋਵੇ ਦਾਦਾ ਇੱਕ ਥਣ ਬੱਚੇ ਨੂੰ ਦੇ ਕੇ ਇੱਕ ਥਣ ਬੱਚੇ ਨੂੰ ਦੇਣਾ ਭਾਈ ਆਸਨ ਪੱਕੀ ਤੇ ਪੀਟੀ ਫਾਈਨਲ ਜੀ ਗਾਂ ਦੇ ਕਿੰਨੇ ਦੀ ਸੜਨੀ ਹੈ ਕਿਸੇ ਭਰਾ ਨੂੰ ਪਸੰਦ ਆਵੇ ਇਹ ਭਾਅ ਜੀ ਜਿਹਨੂੰ ਪਸੰਦ ਆਵੇ ਫਾਈਨਲ ਫਾਈਨਲ 65 ਦੀ ਜਾਂਦੀ 1,65,000 ਦੀ 1,65,000 ਦੀ ਦੇਣੀ 65,000 ਦੀ ਦੇ ਸੜਨੀ ਜੀ ਦੁੱਧ 10 ਕਿਲੋ ਜੀ ਸੌਖਾ ਹੋਵੇ ਦਾ ਦੋਵਾਂ ਟਾਈਮਾਂ ਦਾ ਆਪਣੀ ਤਸੱਲੀ ਕਰੇਗਾ ਜੀ ਇਹ ਹੀ ਨੇ ਨਾ ਭਾਈ ਆਸਨ ਇਹ ਹੀ ਨੇ ਭਾਅ ਜੀ ਪੰਜ ਡੰਗਰ ਨੇ ਲਓ ਜੀ ਪੰਜੇ ਵਹਾਸੜੇ ਨੇ ਜਿਹੜੀ ਕਿਸੇ ਭਰਾ ਨੂੰ ਪਸੰਦ ਆਈ ਰਾਬਤਾ ਜਿਹੜਾ ਨਾ ਉਹ ਭਾਈ ਆਸਨ ਨਾਲ ਕਰ ਲੈਣਾ ਨੰਬਰ ਬੋਲੋ ਹਾਂ ਜੀ ਆਪਣਾ 0301-6218-003 ਫਿਰ ਬੋਲੋ 0301-6218-003 003 ਵਟਸਐਪ ਇਹਦੇ ਤੇ ਵਟਸਐਪ ਵੀ ਇਹਦੇ ਤੇ ਮੋਮ ਵੀ ਇਹਦੇ ਤੇ ਹੀ ਦੂਸਰਾ 0346-612-6661 ਫਿਰ ਬੋਲ ਸਕਦੇ 0346-612-6661 ਉਹਦੇ ਤੇ ਸਿਰਫ ਕਾਲ ਹੈ ਉਹਦੇ ਸਿਰਫ ਕਾਲ ਹੈ ਠੀਕ ਹੈ ਜੇ ਅਗਰ ਪਹਿਲਾ ਨੰਬਰ ਨਾ ਮਿਲੇ ਤੇ ਉਹਦੇ ਤੇ ਕਾਲ ਕਰ ਅੱਜ ਕਿਸੇ ਭਰਾ ਦਾ ਟੈਲੀਨਾਰ ਹੁੰਦਾ ਫਿਰ ਆਉਂਦਾ ਯਾਰ ਮੇਰਾ ਜਾਇਜ਼ ਤਾਂ ਨਹੀਂ ਟੈਲੀਨਾਰ ਤੇ ਮਿਲਾ ਲੈ ਜੀ ਆ ਮਿਲਾ ਲੈ ਆਪਣਾ ਉਮੀਦ ਕਰਨਾ ਜੀ ਇਨਸ਼ਾਅੱਲਾ ਭਰਾਵਾਂ ਨੂੰ ਵੀਡੀਓ ਪਸੰਦ ਆਉਂਦੀ ਹੈ ਵੀਡੀਓ ਨੂੰ ਲਾਈਕ ਵੀ ਕਰ ਦਿਓ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੇ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਪਾਕਿਸਤਾਨ ਜ਼ਿੰਦਾਬਾਦ